हुण फिर की चाहुंदे तुसी, मिलना चाहोगे उन्हां नूं, जाओगे मिलन? असीं स्वागत बनिया कितने जरूर मिलांगे। नहीं हुण करतारपुर साहब खुल गया है, हाँ लॉकडाउन खुलण तों बाद, लॉकडाउन तों बाद फिर तुसीं करांगे करतारपुर साहब दा, ठीक है। असीं भी उधर साडे दोस्त ने राणा पार्क, उन्हां नूं भी असीं कहांगे भी बाबा जी की तैयारी कराओ ते करतारपुर मिलन दा सुभ बने, ते बाद विच ननकाणा साहब जां होर किते भी तुहाडा वीजा लगदा ਤਾਂ ਤੁਸੀਂ ਜ਼ਰੂਰ ਮਿਲਿਓ ਜੀ ਉਹਨਾਂ ਨੂੰ। ਕੋਈ ਗੱਲ ਨਹੀਂ, ਆਪਣਾ ਮੇਰਾ ਵੀ ਮਨ ਹੈਗਾ ਵੀ ਮਨ ਤਾਂ ਹੀ ਕਰਦਾ ਹੀ ਹੈ ਜੀ, ਵਿਜੀਏ ਜਾ ਕੇ ਚਲੋ ਜਦੋਂ 70-72 ਸਾਲ ਬਾਅਦ ਆਪਣੇ ਭੈਣ ਭਰਾ ਲੱਭਦੇ ਆ ਆਪਣੇ, ਤਾਂ ਖੁਸ਼ੀ ਹੁੰਦੀ ਹੈ ਤੇ ਮਿਲਣ ਦਾ ਹਰ ਇੱਕ ਦਾ ਦਿਲ ਕਰਦਾ ਜੀ। ਤਹਿਸੀਲ ਸਮਰਾਲਾ ਜ਼ਿਲ੍ਹਾ ਲੁਧਿਆਣਾ, ਵਹਾਂ ਲੈ ਗਿਆ ਆਪਣਾ ਘਰ, ਲੈ ਗਿਆ ਮਾਲ ਪਰ ਤੈਨੂੰ ਲੈ ਗਿਆ। ਹਾਂ ਮੈਨੂੰ ਇਹ ਜਾਣਦਾ ਐ ਨਾ ਗਿਆ ਤਾਂ ਸਿੱਖ ਕਾ ਬਾਰ ਕੇ ਪਾਰਾ ਸਿੰਘ, ਬਾਰਾ ਸਿੰਘ, ਬਾਰਾ ਸਿੰਘ, ਹਾਂ ਬਾਰਾ ਬਾਰਾ, ਠੀਕ ਆ। ਉਹ ਆਪਣੇ ਘਰ ਲੈ ਗਿਆ ਤੈਨੂੰ? ਹਾਂ ਹਾਂ। ਦੱਸਦਾ ਕਿਆ ਨਾਮ ਰੱਖਿਆ? ਰੱਖਾ ਸਿੰਘ। ਅੱਛਾ, ਰੱਖਾ ਸਿੰਘ ਨਾਮ ਰੱਖਿਆ ਸੀਗਾ। ਅੱਛਾ, ਕਹੇ ਰਾਮ ਦੇ ਰੱਖਿਆ। ਹਾਂ ਰਾਮ ਰੱਖਾ, ਰਾਮ ਦੇ ਰੱਖਿਆ ਰਾਮ। ਅੱਛਾ ਅੱਛਾ, ਚਲੋ ਖੈਰ ਠੀਕ। ਤੇ ਕਿੰਨੇ ਸਾਲ ਰਿਹਾ ਹੋਣਾ ਕਿ ਘਰ ਫਿਰ? 12 ਸਾਲ। ਅੱਛਾ, ਤੇ 12 ਸਾਲ ਬਾਰਾ ਸਿੰਘ ਕੇ ਘਰ ਰਿਹਾ ਸਮਰਾਲੇ ਮਾਲ ਮਲਕਪੁਰ, ਮਲਕਪੁਰ ਮਾਂ, ਤਹਿਸੀਲ ਸਮਰਾਲਾ ਜ਼ਿਲ੍ਹਾ ਲੁਧਿਆਣਾ। 12 ਸਾਲ ਉਹਨਾਂ ਨੇ ਪੁੱਤ ਬਣਾ ਕੇ ਰੱਖਿਆ ਤੇ ਜੂੜਾ ਛੂੜਾ ਬੰਨਾ ਤਾ ਤੇ ਨਾਰਾ ਉਸੀ ਪਿੰਡ ਮਾਂ ਬੜਾ ਯਾਦ ਤਾ ਪਿੰਡ ਦਾ ਬੜੇ ਦੋਸਤ ਉਹ ਵੀ ਜੱਟ ਤਾ। ਅੱਛਾ, ਨਾਰਾ ਸਿੰਘ ਰੋਟੀ ਦੇ ਜਾਣਦੇ ਪੁੱਛੇ ਦਿਖਾ ਦੇ ਰੋਟੀ ਦਿਖਾ ਦੇ ਬਾਬਾ ਇੱਦਾਂ ਦੇ ਰੋਟੀ ਨੀ ਖਾਣੇ ਜੇ ਖਾਊਂਗਾ ਇਹਨਾਂ ਨੇ ਘਰ ਦੇ ਖਾਊਂਗਾ ਤੇਰੇ ਲੈ ਜਾ ਪਰ ਮੈਂ ਨੀ ਖਾਣਾ। ਕਦੀ ਯਾਦ ਨੀ ਆਯਾ ਬਾਰਾ ਸਿੰਘ? ਯਾਦ ਤਾਂ ਆ ਰਹੇ ਪੱਤਰ ਬੜੇ ਆਏ ਉਸਕੇ ਸਿੱਖ ਕੇ ਬੜੇ। ਅੱਛਾ, ਦੇਖਿਆ ਜੀ ਬਾਰੇ ਕੁੜੀ ਦਾ ਵਿਆਹ ਤਾ ਉਹਨੇ ਕਿਹਾ ਵੀ ਸਾਰੇ ਖਾਨਦਾਨ ਅਹਿਲ ਖਾਨਦਾਨ। ਅੱਛਾ, ਸਾਰੇ ਦੋਸਤਾਂ ਨੂੰ ਸਾਡੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ।
अज असी पहुंचे हाँ जी पिंड है मलकपुर खन्ने दे नेड़े दा इह पिंड है। पिंड च एंटर होने तो पहला तुसी व्यू देख रहे हो पिंड दे सरकारी स्कूल दी। बहुत ही इतिहासक पिंड है, तहसील खन्ना जिला लुधियाना। 1947 दे वेले इस पिंड दी तहसील हुंदी सी समराला। अज असी एक बहुत ही रोचक कहानी ते सच्ची कहानी लेके आए हैं। सानू उम्मीद है कि तुसी पूरी कहानी सुनोगे। सामने तुसी पिंड दे व्यू देख रहे हो। पिंड है जी मलकपुर। मालक दियां बहुत मेहरां ने इस पिंड ते। छेवें पातशाह जी का इतिहासक गुरु घर भी इस पिंड दे विच है। इस पिंड की कहानी बहुत ही रोचक है। 1947 के दौर दे विच एक खुर्शीद राजपूत हुंदे सी जिन्हां दा जन्म डेरावसी के नेड़े पिंड फतेहपुर बेड़ा दे विच होया सी। वो अपने नानकियां पिंड दे विच पिंड खानपुर खरड़ दे नाल रह रहा सी। 1947 दे खूनी दौर दे समय खुर्शीद राजपूत कुराली दे विच चलिया गया सी। कुराली कैंप दे विच जिथे एक हमले दे दौरान खुर्शीद का एक दोस्त मारिया गया। जब खुर्शीद नूं मारन लगे तो इस पिंड दे पिंड मलकपुर दे बारा सिंह ने उस नूं बचा लिया ते बचा के अपने पिंड मलकपुर च लै आया ते अपना पुत बना लिया ते उहदा नाम रखा सिंह रख दिता। तुसी व्यू देख रहे हो पिंड मलकपुर दे। 12 साल रखा सिंह नूं बारा सिंह ने अपने कोल रखिया। उहदा एक दोस्त भी है इत्थे जिहदा नां नारा है। बहुत जिगरी यार रखा सिंह दा नारा। असी चलांगे नारा सिंह दे कोल, नारा सिंह दे कोल ते अज असी गलबात करांगे बारा सिंह दे पुत्तर गुरदयाल सिंह दे नाल भी। सामने तुसी व्यू देख रहे हो पिंड मलकपुर दे। खन्ने तो 3-4 किलोमीटर दी विथ ते पिंड है जी मलकपुर। ए मलकपुर दा चढ़दा पासा है ते ए गुरद्वारा साहिब दा गेट। ए सरकारी प्राइमरी स्कूल मलकपुर दी बिल्डिंग है। ए गेट है, आ गेट तुसी देख रहे हो, ए गेट है गुरद्वारा साहिब दा। ते इस वक्त असी पिंड दे विच हाजर हो गए हां ते सामने साडी टीम जा रही है ते असी जा रहे हां बारा सिंह दे नवें घर दे वल। ये पिंड दा उत्तर दा पासा है, उत्तर दी फिरनी कह लो जिहड़ी अगे जाके ये खन्ने वल नूं चली जांदी है। असीं जा रहे हां बारा सिंह दे नवें घर दे वल जिथे बारा सिंह दी फैमिली अजकल रह रही है। पिंड दे तुसी व्यू देख रहे हो। पिंड है जी मलकपुर। इहदे नेड़े है रहौण, माजरा, हरिओं। दूजी साइड च इक अजनेर, ललहेड़ी, ये पिंड ने।
हूँ असं एंटर होवे पिंड दे बिल्कुल अंदर दी तरफ। असी जा रहे हैं बारा सिंह दे घर जिथे बारा सिंह दी फैमिली अजकल रह रही है। पिंड मलकपुर तहसील खन्ना जिला लुधियाना 47 दे वेले तहसील समराला हुंदी सी। सामने तुसी व्यू देख रहे हो बारा सिंह दी फैमिली अजकल इस घर दे विच रह रही है। चलांगे असी पुराना घर भी वह खूह भी दिखावांगे बड़ा दरवाजा भी दिखावांगे ते गलबात करांगे असी सरदार गुरदयाल सिंह दे नाल भी। असी पहुँच गए हैं जी बारा सिंह दे घर दे अंदर। किलोमीटर बचपन तो इत्थे रह रहे जां उधरों पाकिस्तान तो आए इत्थे? नहीं असी बचपन तो आए। बचपन से किड्डा क पिंड है ये मलकपुर? पिंड पहला तो बहुत छोटा सीगा। हाँ जी 18-20 घर सीगे। अच्छा जी। ते हुण तीवन हैगी 650-700 लोग हैगी इत्थे। अच्छा जी। तुहाडी उम्र किन्नी क है? मेरी उम्र है 71-69 साल दी। 69 साल दी उम्र है। तुहानू एक वीडियो दिखाई सी। हाँ जी। ते ਉਹ ਕਹਿ ਰਹੇ ਵੀ ਤੁਸੀਂ ਸਾਡੇ ਭਰਾ ਨੇ। ਠੀਕ ਹੈ ਜੀ। ਮੈਂ ਵੀ ਬਾਰਾ ਸਿੰਘ ਦਾ ਬੇਟਾ ਹੈ। ਅੱਛਾ ਠੀਕ ਹੈ ਜੀ। ਅਤੇ ਪਹਿਲਾਂ ਕਦੇ ਪਤਾ ਸੀ ਤੁਹਾਨੂੰ ਵੀ ਤੁਹਾਡਾ ਇੱਕ ਭਰਾ ਹੈ ਜਿਹਦਾ ਨਾਂ ਖੁਰਸ਼ੀਦ ਹੈ ਅਤੇ ਇੱਥੇ ਤੁਸੀਂ ਰੱਖਿਆ ਸੀ? ਅਸਲ ਵਿੱਚ ਸਟੋਰੀ ਇੱਦਾਂ ਜੀ, ਮੈਂ ਜਦ ਛੋਟਾ ਸੀਗਾ ਬਚਪਨ ਸੀਗਾ ਮੇਰਾ। ਹਾਂਜੀ। ਜਿਵੇਂ 4-5 ਸਾਲ ਦਾ ਸੀਗਾ ਜਦੋਂ ਮੈਂ ਉਹਨੂੰ ਰੱਖੇ ਨੂੰ ਦੇਖਿਆ ਸੀਗਾ। ਅੱਛਾ। ਥੋੜ੍ਹੀ ਜਿਹੀ ਸੋਝੀ ਹੈਗੀ ਹੈ ਮੈਨੂੰ। ਹਾਂਜੀ। ਕਿਉਂਕਿ ਜਦੋਂ ਉਹ ਹੜ੍ਹ ਟੱਕਦਾ ਸੀਗਾ ਅਤੇ ਮੈਂ ਕਈ ਵਾਰੀ ਜਾਣਾ ਮੋਟਰ 'ਤੇ, ਬਾਪੂ ਨੇ ਲੈ ਜਾਣਾ ਮੈਨੂੰ। ਅੱਛਾ ਜੀ। ਅਤੇ ਹੜ੍ਹ ਦੀ ਗਾਜਰ 'ਤੇ ਬਿਠਾ ਦੇਣਾ। ਹਾਂਜੀ। ਅਤੇ ਉਹ ਨੱਕੇ ਛੱਡਦਾ ਹੁੰਦਾ ਸੀਗਾ ਰੱਖਾ। ਅੱਛਾ ਜੀ। ਅਤੇ ਉਦੋਂ ਬਾਅਦ ਜਦ ਮੈਂ ਦੇਖਿਆ ਸੀਗਾ ਸੌਗਾ ਦਿੰਦੇ ਸੀਗੇ, ਜਦ ਵੀ ਮੈਂ ਸੌਗੇ ਦੀ ਝਾਂਡੀ ਵੀ ਦਿੱਤੀ ਹੈ। ਅੱਛਾ ਜੀ। ਆਪਣੇ ਪਿਤਾ ਦੇ ਨਾਲ ਰੱਖੇ ਦਾ ਸੌਗਾ ਦਿੰਦਾ ਹੁੰਦਾ ਸੀਗਾ। ਠੀਕ ਹੈ ਜੀ। ਅਤੇ ਉਹ ਚੀਜ਼ ਦੇ ਨਾਲ ਦੇਖ ਕੇ ਮੈਂ ਰੱਖੇ ਨੂੰ ਜਾਣੀ ਪੂਰਾ ਪਹਿਚਾਣਦਾ ਸੀਗਾ ਉਸ ਟਾਈਮ। ਅੱਛਾ। ਕਾਰਨ ਮੇਰੀ ਉਮਰ 5 ਸਾਲ ਦੀ ਸੀਗੀ, 6 ਦੀ। ਅੱਛਾ ਜੀ। ਉਸ ਟਾਈਮ ਇਹ ਰੱਖਾ ਸਿੰਘ ਸਕਾ ਭਰਾ ਸੀ ਤੁਹਾਡਾ? ਨਹੀਂ, ਰੱਖਾ ਸਿੰਘ ਸਕਾ ਭਰਾ ਨਹੀਂ। ਰੱਖਾ ਸਿੰਘ ਤੋਂ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਦੱਸਿਆ ਹੀ ਹੈ, ਮੇਰੇ ਕੋਲ ਵੀ ਵੀਡੀਓ ਪਹੁੰਚ ਗਈ। ਤੁਸੀਂ ਵੀ ਦੱਸੋ ਤੁਸੀਂ ਭੇਜਿਆ? ਹਾਂਜੀ। ਅਤੇ ਉਹ ਮੇਰਾ ਫਾਦਰ ਉਹਨੂੰ, ਮੇਰਾ ਪਿਤਾ ਜੀ ਉਹਨੂੰ ਕਰਾਲੀ ਤੋਂ ਲੈ ਕੇ ਆਇਆ ਸੀਗਾ ਜਦੋਂ ਛੋਟਾ ਬੱਚਾ ਸੀਗਾ। ਠੀਕ ਹੈ ਜੀ। ਅਤੇ ਇੱਥੇ ਲਿਆ ਕੇ ਉਹਨਾਂ ਨੇ, ਮੇਰੇ ਪਿਤਾ ਜੀ ਨੇ ਪਾਲਿਆ ਸੀਗਾ। ਅੱਛਾ ਜੀ। ਕਿੰਨਾ ਚਿਰ ਰਿਹਾ ਫਿਰ ਉਹ? ਸਾਡੇ ਕੋਲ ਤੀਬਨ 8-9 ਸਾਲ ਰਿਹਾ, ਕਿਉਂ ਮੇਰੇ ਪਿਤਾ ਜੀ ਨੇ ਵੀ ਮੈਨੂੰ ਬਾਅਦ ਦੇ ਵਿੱਚ ਵੀ ਦੱਸਿਆ ਸੀਗਾ। ਹਾਂਜੀ। ਅਤੇ ਆਸ ਗੁਆਂਢ ਦੇ ਸਾਡੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਥੋੜ੍ਹਾ ਬਹੁਤਾ ਜਾਇਆ ਹੁੰਦਾ ਸੀਗਾ ਮੇਰੇ ਪਿਤਾ ਜੀ ਨਾਲ ਉਹ। ਹਾਂਜੀ, ਘੁੰਮਦਾ ਤਾਂ ਬਹੁਤ ਸੀ ਉਹ, ਫਿਲਮਾਂ ਵੀ ਦੇਖਦਾ ਸੀ। ਹਾਂ, ਅਤੇ ਬਾਪੂ ਉਹਨੂੰ ਮੇਲੇ ਵਗੈਰਾ ਵੀ ਲਾ ਜਾਂਦਾ ਸੀਗਾ। ਅੱਛਾ ਜੀ। ਅਤੇ ਜਾਣੀ ਉਸ ਬਾਪੂ ਦੀ ਸੰਭਾਲ ਪੂਰੀ ਕੀਤੀ ਹੈ ਅਤੇ ਬਾਕੀ ਉਹਨੇ ਸੇਵਾ ਵੀ ਪੂਰੀ ਕਰੀ ਹੈ। ਨਿਆਣਾ ਸੀਗਾ ਜਦ ਬੱਚਾ ਸੀਗਾ। ਹਾਂਜੀ। ਅਤੇ ਬੱਚਿਆਂ ਨਾਲ ਖੇਡਦਾ ਵੀ ਰਿਹਾ ਸਾਡੇ, ਜਿੱਕਣੋਂ ਮੇਰੇ ਭਰਾ ਸੀਗੇ ਪ੍ਰੇਮ ਸਿੰਘ, ਦਲਵਾਰ ਸਿੰਘ ਮੇਰੇ ਤਾਏ ਦੇ ਲੜਕੇ। ਹਾਂਜੀ। ਮੁਖਤਿਆਰ ਸਿੰਘ, ਇਹਨਾਂ ਨਾਲ ਇੱਥੇ ਖੇਡਦਾ ਰਿਹਾ। ਨਾਰ ਸਿੰਘ। ਹਾਂਜੀ। ਇਹਨਾਂ ਸਾਰਿਆਂ ਨਾਲ ਇੱਥੇ ਖੇਡਦਾ ਰਿਹਾ। ਹਾਂਜੀ। ਮਲ ਸ਼ਰਾਰਤੀ ਬੱਚਾ ਸੀ ਫਿਰ? ਅਤੇ ਉਸ ਟਾਈਮ ਦੇ ਵਿੱਚ ਖੇਤੀਬਾੜੀ ਦਾ ਕੰਮ ਜਿਹੜੇ ਕਰਦੇ ਹੁੰਦੇ ਸੀ, ਚਲੋ ਨਾਲ ਬਾਪੂ ਲੈ ਜਾਂਦਾ ਸੀਗਾ, ਨਿਆਣਾ ਬੱਚਾ ਸੀਗਾ। ਹਾਂਜੀ। ਅਤੇ ਮੇਰੇ ਨਾਨਕੇ ਪਿੰਡ ਗੋਹ ਨੇ, ਨੇੜੇ ਹੀ ਆ। ਮੇਰੇ ਮਾਮੇ ਦਾ ਲੜਕਾ ਸੀਗਾ ਗੁਰਨਾਮ ਸਿੰਘ, ਅਤੇ ਉਹਨੂੰ ਵੀ ਉਹ ਚੰਗੀ ਤਰ੍ਹਾਂ ਜਾਣਦਾ ਆਪਣੇ
ਸਾਡਾ ਤਾਂ ਇੱਥੇ ਨਾਂ ਰੱਖਾ ਸਿੰਘ ਰੱਖਿਆ ਸੀਗਾ ਬਾਪੂ ਜੀ ਦਾ। ਅੱਛਾ ਜੀ, ਉਹਦੇ ਪਾ ਤੁਹਾਨੂੰ ਪਤਾ ਉਹਦਾ ਨਾਂ ਰੱਖਾ ਸਿੰਘ ਕਿਉਂ ਰੱਖਿਆ ਸੀ? ਰੱਖਾ ਤਾਂ ਜੀ ਹੁਣ ਉਹਦੇ ਦੱਸਣ ਮੁਤਾਬਕ ਆ, ਮੈਨੂੰ ਇਸ ਬਾਰੇ ਨਹੀਂ ਸੀਗਾ ਪਤਾ, ਮੈਂ ਤਾਂ ਬੱਚਾ ਸੀਗਾ ਉਸ ਟਾਈਮ। ਹਾਂਜੀ, ਇਹ ਤਾਂ ਮੇਰੇ ਪਿਤਾ ਜੀ ਦਾ ਰੱਖਿਆ ਸੀਗਾ ਨਾਂ ਉਹਦਾ। ਰੱਖਾ ਸਿੰਘ ਕਾਹਤੇ ਰੱਖਿਆ ਸੀ, ਕੀ ਦੱਸਿਆ ਉਹਨਾਂ ਨੇ? ਰੱਖਾ ਸਿੰਘ ਤਾਂ ਹੁਣ ਉਹਨੇ ਤਾਂ ਜਿਹੜੇ ਦੱਸਿਆ ਵੀਡੀਓ ਦੇ ਵਿੱਚ ਤਾਂ ਉਹਨੇ ਇਹੀ ਗੱਲ ਦੱਸੀ ਆ ਵੀ ਪਰਮਾਤਮਾ ਨੇ ਹੀ ਰੱਖਿਆ ਮੈਨੂੰ ਅਤੇ ਬਾਰਾ ਸਿੰਘ ਨੇ ਮੇਰਾ ਨਾਂ ਰਾਮ ਰੱਖਾ ਰੱਖਤਾ। ਮੇਰੇ ਪਿਤਾ ਜੀ ਨੂੰ ਬਾਈ ਜੀ ਕਹਿੰਦਾ ਹੁੰਦਾ ਸੀਗਾ। ਅੱਛਾ, ਬਾਈ ਜੀ ਕਹਿੰਦਾ ਹੁੰਦਾ ਸੀਗਾ। ਅਸਲੀ ਪਿੰਡ ਵੈਸੇ ਉਹਨਾਂ ਦਾ ਸੀ ਫਤਿਹਪੁਰ ਬਿਹੜਾ, ਡੇਰਾ ਬਸੀ ਦੇ ਨੇੜੇ, ਠੀਕ ਹੈ। ਅਤੇ ਉਹ ਅਵਾਣ ਅਵਾਣ ਅਤੇ ਤੌਣੀਗੋਦ ਦੇ ਰਾਜਪੂਤਾਂ ਦਾ ਪਿੰਡ ਸੀ ਫਤਿਹਪੁਰ ਬਿਹੜਾ ਜਿਹੜਾ, ਠੀਕ ਹੈ ਜੀ। ਕਿਉਂਕਿ ਇਹ ਜਿਹੜੀ ਬੈਲਟ ਹੈ ਮਰਿੰਡੇ ਤੋਂ ਸ਼ੁਰੂ ਹੁੰਦੀ ਹੈ, ਇਹ ਡੇਰਾ ਬਸੀ ਤੱਕ ਹੈ ਨਾ, ਜਿਹੜੇ 28 ਪਿੰਡ ਨੇ ਇਹ ਤੌਣੀਗੋਦ ਤੋਂ। ਬਚਪਨ ਵਿੱਚ ਫਿਰ ਤੁਹਾਨੂੰ ਖੜਾਇਆ ਵੀ ਹੋਏਗਾ ਉਹਨਾਂ ਨੇ ਤਾਂ, ਗੋਦੀ ਵੀ ਚੱਕਿਆ ਹੋਏਗਾ? ਹਾਂਜੀ, ਚੱਕਿਆ ਹੋਊਗਾ ਜ਼ਰੂਰ ਥੋੜ੍ਹਾ ਬਹੁਤਾ ਤਾਂ। ਹਾਂ, ਕਿਉਂ ਨਾ, ਮੈਂ ਤਾਂ ਹੁਣ ਛੋਟਾ ਸੀਗਾ, ਮੇਰੇ ਹੁਣ ਤਾਂ ਸੋਝੀ ਦੇ ਵਿੱਚ ਨਹੀਂ ਹੈ ਸਾਰੀ ਗੱਲ। ਅੱਛਾ ਜੀ, ਉੱਦਾਂ ਫਿਰ ਦਸ ਕਿੰਨੇ ਸਾਲ, 10 ਸਾਲ ਰਿਹਾ ਹੋ? ਇਹ ਤਾਂ ਸਾਡੇ ਕੋਲ 9 ਸਾਲ ਰਿਹਾ, ਜਿਹੜੇ ਮੇਰੇ ਪਿਤਾ ਜੀ ਦੇ ਕਹਿਣ ਮੁਤਾਬਕ ਸਾਡੇ ਕੋਲ 9 ਸਾਲ ਰਿਹਾ। ਹਾਂਜੀ, ਚਲੋ ਠੀਕ ਹੈ ਜੀ, 9 ਸਾਲ ਤੁਹਾਡੇ ਕੋਲ ਰਿਹਾ। ਜਦੋਂ ਗਿਆ ਏ ਉਹ ਕਿੱਦਾਂ ਗਿਆ ਏ, ਤੁਸੀਂ ਆਪ ਛੱਡ ਕੇ ਆਏ ਜਾਂ ਉਹਨੂੰ ਕੋਈ ਲੈ ਕੇ ਗਿਆ? ਨਹੀਂ, ਉਹ ਫਿਰ ਉਹ ਆਪੇ ਚ ਲੈ ਗਿਆ ਸੀਗਾ, ਉਹਨੇ ਆਲੇ ਦੁਆਲੇ ਸੰਪਰਕ ਹੁੰਦਾ ਸੀਗਾ। ਅੱਛਾ ਜੀ, ਸੋਝੀ ਆ ਗਈ ਸੀਗੀ ਜਿੱਥੇ ਉਹ ਪਹਿਲੇ ਪਿੰਡ ਰਹਿ ਕੇ ਆਇਆ ਸੀਗਾ, ਖਾਨਪੁਰ ਰਹਿ ਕੇ ਆਇਆ ਸੀਗਾ। ਖਾਨਪੁਰ ਉਹਦੇ ਨਾਨਕੇ ਸੀ? ਹਾਂ, ਖਾਨਪੁਰ ਉਹਦੇ ਨਾਨਕੇ ਸੀਗੇ, ਤੇ ਉਹਦੀ ਮੇਰਾ ਪੂਆ ਗਾਣੀ ਕੌਣ ਮਾਮੀ ਉਹਦੇ ਲੈ ਕੇ ਆਏ ਸੀਗੇ, ਉਹਨਾਂ ਦੀ ਔਲਾਦ ਨਹੀਂ ਨਾ ਸੀਗੀ। ਹਾਂਜੀ, ਇਸ ਕਰਕੇ ਉਹ ਲਿਆਈ ਸੀਗੀ, ਫਿਰ ਉਹ ਉੱਥੇ ਚਲਿਆ ਗਿਆ ਸੀਗਾ। ਉੱਥੋਂ ਫਿਰ ਹੌਲੀ ਹੌਲੀ ਪਤਾ ਲੱਗ ਗਿਆ, ਜਿਹੜਾ ਉਹਨਾਂ ਸੁਨੇਹੇ ਭੇਜਤੇ ਤੇ ਉਹਦਾ ਫਿਰ ਪਿਤਾ ਜੀ ਆ ਕੇ ਉਹਨੂੰ ਲੈ ਗਿਆ ਸੀਗਾ। ਇਹਦਾ ਮਤਲਬ ਫਿਰ ਉਹਦੇ 10 ਸਾਲ ਇੱਥੇ ਰਿਹਾ, 47 ਅਤੇ 10, 57 57 ਜਿੱਥੇ ਗਿਆ, 57 58 'ਚੋਂ ਉਹ ਗਿਆ ਏ। ਉਹ ਅੱਜ ਕੱਲ੍ਹ ਰਹਿ ਰਹੇ ਜੀ ਪਿੰਡ ਹੈ ਜੀ ਜੋੜਾ, ਤਹਿਸੀਲ ਵਜ਼ੀਰਾਬਾਦ, ਅਤੇ ਜ਼ਿਲ੍ਹਾ ਜ਼ਿਲ੍ਹਾ ਕਿਹੜਾ ਜੀ ਤੁਹਾਨੂੰ ਦੱਸਿਆ ਹੋਏਗਾ? ਅੱਛਾ, ਤਹਿਸੀਲ ਵਜ਼ੀਰਾਬਾਦ, ਜ਼ਿਲ੍ਹਾ ਮੈਂ ਵੀ ਜ਼ਿਲ੍ਹਾ ਗੁਜਰਾਂਵਾਲਾ ਏ, ਠੀਕ ਹੈ ਜੀ। ਅਤੇ ਅੱਜ ਕੱਲ੍ਹ ਉਹਨਾਂ ਦਾ ਨਾਂ ਹੈ ਖੁਰਸ਼ੀਦ, ਖੁਰਸ਼ੀਦ, ਠੀਕ ਹੈ ਜੀ। ਅਤੇ ਆਪਣੇ ਮਾਂ ਬਾਪਾਂ ਦੇ ਕੋਲ ਪਹੁੰਚ ਗਿਆ ਸੀ ਉਹ, ਅਤੇ ਉਹਨਾਂ ਨੇ ਵੀਡੀਓ ਬਣਾ ਕੇ ਭੇਜੀ ਸੀ ਸਾਡੇ ਦੋਸਤ ਪੀ ਕੇ ਬਿਰਸਾ TV, ਪੀ ਕੇ ਬਿਰਸਾ ਚੈਨਲ ਹੈ, ਰਾਣਾ ਫਾਰੂਕ ਜੀ ਨੇ, ਠੀਕ ਹੈ ਜੀ। ਹੋਰ ਤੁਸੀਂ ਕੁਛ ਦੱਸ ਰਹੇ ਸੀ ਸਾਨੂੰ ਵੀ ਉਹਨਾਂ ਦੀ ਵੀਡੀਓ ਬਣਾਈ ਕਿੱਦਾਂ ਹੈ, ਕਿਵੇਂ ਮਤਲਬ ਮੇਲ ਹੋਇਆ ਸਾਨੂੰ? ਜਦ ਹੌਲੀ ਹੌਲੀ ਸਾਡੇ ਕੋਲ ਗੱਲ ਪਹੁੰਚੀ ਸਾਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ। ਅੱਛਾ ਜੀ, ਵੀ ਐਡੀ ਦੂਰੋਂ ਬੰਦੇ ਨੇ ਦੁਬਾਰਾ ਆਪਾਂ ਨੂੰ ਮਿਲਣ ਦਾ, ਚਲੋ ਚਾਹਵਾਨ ਵੀ ਹੋਇਆ ਅਤੇ ਸਾਨੂੰ ਪਤਾ ਵੀ ਲੱਗ ਗਿਆ ਵੀ ਰੱਖਾ ਜੀ ਜਿਉਂਦਾ ਹੈਗਾ। ਅੱਛਾ ਜੀ, ਅਤੇ ਸਾਨੂੰ ਪਤਾ ਜੋ ਲੱਗਿਆ ਹੈ, ਪੈੜ ਤੋਂ ਬੰਦੇ ਗਏ ਸੀਗੇ ਉੱਥੇ ਨਨਕਾਣਾ ਸਾਹਿਬ। ਅੱਛਾ ਜੀ, ਅਤੇ ਉੱਥੇ ਉਹਨਾਂ ਦੇ ਨਜ਼ਦੀਕੀ ਬੰਦੇ ਸੀ, ਰਹਿ ਰਹੇ ਸੀਗੇ ਇਹਨਾਂ ਦੇ ਪਿੰਡ ਦੇ ਵਿੱਚ। ਅੱਛਾ ਜੀ, ਜੋੜਾ ਪਿੰਡ, ਜੋੜਾ ਪਿੰਡ ਦੇ ਵਿੱਚ ਰਹਿ ਰਹੇ ਸੀਗੇ, ਠੀਕ ਹੈ। ਉਹਨਾਂ ਨੂੰ ਮਿਲਣ ਵਾਸਤੇ ਗਏ। ਹਾਂਜੀ, ਤਾਂ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਹਾਂਜੀ, ਗੱਲਾਂ ਬਾਤਾਂ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਦੱਸਿਆ ਵੀ ਸਾਡੇ ਗੁਆਂਢੀ ਨੇ ਇੱਕ ਬੰਦੇ, ਅੱਛਾ ਜੀ, ਵੀ ਉਹ ਬੰਦੇ ਆਪਣੇ ਖੰਨੇ ਦੇ ਨੇੜੇ ਪਿੰਡ ਮਲਕਪੁਰ ਰਹਿ ਕੇ ਆਏ ਨੇ, ਉਹ ਪੁੱਛਦੇ ਹੁੰਦੇ ਨੇ ਵੀ ਤੁਹਾਡੇ ਕੋਲ ਬੰਦਾ ਆਇਆ ਕੋਈ ਸਾਨੂੰ ਮੇਰੀ ਗੱਲ ਕਰਾਈ। ਅੱਛਾ ਜੀ, ਫਿਰ ਉਹਨਾਂ ਨੇ ਉਸ ਪੈਣ ਵਾਲੇ ਬੰਦੇ ਦੀ ਉਹਨਾਂ ਨਾਲ ਗੱਲ ਕਰਾਈ। ਅੱਛਾ ਜੀ, ਗੱਲ ਕਰਾਉਣ ਦੇ ਵਿੱਚ ਉਹ ਸਾਨੂੰ ਤਾਂ ਨਹੀਂ ਜਾਣਦਾ ਸੀਗਾ। ਹਾਂਜੀ, ਅਤੇ ਫਿਰ ਉਹਨੇ ਕਿਹਾ ਜੀ ਮੈਂ ਖੋਜ ਕਰਕੇ ਤੁਹਾਨੂੰ ਵੀ ਇਸ ਗੱਲ ਬਾਰੇ ਪਤਾ ਕੱਢ ਕੇ ਦੱਸੂਗਾ। ਲਾ, ਠੀਕ ਹੈ ਜੀ। ਕਈ ਦਿਨ ਲੰਘ ਕੇ ਕਾਫੀ ਲੋਕਡਾਊਨ ਚੱਲਦਾ ਸੀਗਾ। ਹਾਂਜੀ, ਅਤੇ ਉਹਦੇ ਦੌਰਾਨ ਫਿਰ ਉਹਨਾਂ ਨੇ ਕਈ ਬੰਦਿਆਂ ਨਾਲ ਸੰਪਰਕ ਕੀਤਾ, ਕੁਛ ਹੱਥ ਨਾਲ ਲੱਗਿਆ। ਅੱਛਾ, ਫਿਰ ਹੌਲੀ ਹੌਲੀ ਆਪਣੇ ਸੁਰਿੰਦਰ ਸਿੰਘ ਦਾ ਲੜਕਾ ਰਾਜਵੀਰ ਹੈ ਸਾਡੇ ਪਿੰਡ ਤੋਂ, ਅੱਛਾ, ਮਲਕਪੁਰ ਦਾ ਜੀ, ਮਲਕਪੁਰ ਤੋਂ, ਅੱਛਾ, ਇਹਦੇ ਨਾਲ ਕਿਤੇ ਸੰਪਰਕ ਹੋਇਆ ਉਹਨਾਂ ਦਾ। ਅੱਛਾ ਜੀ, ਸੰਪਰਕ ਹੋਣ ਤੋਂ ਬਾਅਦ ਫਿਰ ਉਹਨਾਂ ਨੇ ਇਹ ਤੋਂ ਪਤਾ ਸਤਾ ਕੀਤਾ, ਤਾਂ ਫਿਰ ਇਹਨਾਂ ਨੇ ਸਾਨੂੰ ਸਾਰੀ ਨੌਲੇਜ ਦੇ ਵਿੱਚ ਗੱਲ ਦੱਸੀ। ਅੱਛਾ ਜੀ, ਅਤੇ ਉਦੋਂ ਬਾਅਦ ਇਹਨੇ ਸਾਡੇ ਨਾਲ ਸੰਪਰਕ ਕੀਤਾ। ਹਾਂਜੀ, ਸਾਡੇ ਨਾਲ ਸੰਪਰਕ ਕਰਨ ਦੇ ਵਿੱਚ ਸਾਡੇ ਤੋਂ ਪਤਾ ਲੱਗਿਆ ਇਹਨੂੰ ਵੀ ਹਾਂ ਠੀਕ ਆ ਵੀ ਇਹਨਾਂ ਕੋਲ ਰੱਖਾ ਰਹਿ ਕੇ ਗਿਆ। ਅੱਛਾ ਜੀ, ਅਤੇ ਸਾਡਾ ਨਾਂ ਉਹਦਾ ਰੱਖਾ ਸਿੰਘ ਰੱਖਿਆ ਸੀਗਾ। ਹਾਂਜੀ, ਅਤੇ ਫਿਰ ਉਸ ਦੇ ਵਿੱਚ ਫਿਰ ਉਹਨੇ ਪੈਲ ਵਾਲੇ ਜਿਹੜਾ ਬੰਦਾ MC ਹੈ ਉਹਦੇ ਨਾਲ ਸਾਡੀ ਗੱਲਬਾਤ ਕਰਾਈ। ਅੱਛਾ, ਗੱਲਬਾਤ ਦੇ ਵਿੱਚ ਫਿਰ ਉਹਨਾਂ ਨੇ ਸਾਨੂੰ ਸਾਰਾ ਭਰੋਸਾ ਦਿਖਾਇਆ ਵੀ ਮੈਂ ਉਹਦੇ ਨਾਲ ਗੱਲਾਂ ਬਾਤਾਂ ਕਰਕੇ ਆਇਆ, ਵੀ ਉਹਨੂੰ ਮੈਨੂੰ ਨਾਂ ਵੀ ਦੱਸੇ ਨੇ ਵੀ ਮੈਂ ਹੁਣ ਇਸ ਟਾਈਮ ਉਹਨਾਂ ਨੂੰ ਫੋਨ ਕਰ ਰਿਹਾ, ਫੋਨ ਕਰਕੇ ਉਹ ਤੁਹਾਨੂੰ ਕਾਲ ਕਰਨਗੇ ਕਿਸੇ ਟਾਈਮ ਵੀ ਤੁਹਾਡੇ ਨਾਲ ਸੰਪਰਕ ਹੋਊਗਾ। ਠੀਕ ਹੈ, ਉਹ ਕਹਿੰਦਾ ਵੀ ਜੇ ਮੈਨੂੰ ਮਿਲ ਜਾਣ ਤਾਂ ਰੱਖਾ ਇਹ ਕਹਿ ਰਿਹਾ ਸੀਗਾ ਵੀ ਮੇਰਾ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਊਗੀ ਜੇ ਪੁਰਾਣੇ ਜਿੱਥੇ ਮੈਂ ਆਪਣਾ ਬਚਪਨ ਕੱਢਿਆ ਅਤੇ ਉੱਥੇ ਮੇਰਾ ਜੇ ਸੰਪਰਕ ਹੋ ਜਾਵੇ ਤਾਂ ਮੈਨੂੰ ਬਹੁਤ ਜ਼ਿਆਦਾ ਉਹਨਾਂ ਨੇ ਪਾਲਿਆ ਵੀ ਹੈ, ਮੇਰੀ ਸੇਵਾ ਵੀ ਕੀਤੀ ਹੈ।
ਮੈਂ ਉਹਨਾਂ ਦਾ ਧੰਨਵਾਦ ਵੀ ਬਹੁਤ ਜ਼ਿਆਦਾ। ਠੀਕ ਹੈ ਜੀ, ਤੁਹਾਡੇ ਕੋਲ ਤਾਂ 9 ਸਾਲ ਰਹਿ ਕੇ ਗਏ ਜੀ ਰੱਖਾ ਸਿੰਘ। ਇੱਕ ਅਸੀਂ ਸਟੋਰੀ ਪਾਈ ਸੀ ਪਿੰਡ ਸੱਦੋ ਮਾਜਰਾ ਦੀ, ਉਹ ਬਾਬਾ ਜੀ ਨੂੰ ਇੱਕ ਰਾਤ ਰਿਹਾ ਸੀ ਇੱਕ ਘਰ ਦੇ ਵਿੱਚ, ਪਿੰਡ ਸੀ ਮਹਾਦੀਆਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਪਿਛਲੇ ਪਾਸੇ। ਜਿਸ ਸਿੱਖ ਨੇ ਉਹਨੂੰ ਬਚਾਇਆ ਸੀ ਇੱਕ ਰਾਤ ਆਪਣੇ ਘਰ ਰੱਖਿਆ ਸੀ, ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਉਸ ਬੰਦੇ ਦਾ ਨਾਮ ਵੀ ਬਾਰਾ ਸਿੰਘ ਸੀ। ਉਹਨੇ ਸਿਰਫ ਇੱਕ ਰਾਤ ਰੱਖਿਆ ਸੀ ਅਤੇ ਉਹਦੇ ਜ਼ਖਮ ਜ਼ੁਖਮ ਧੋ ਕੇ ਆਪਣੇ ਬੇਟੇ ਦੇ ਕੱਪੜੇ ਪਵਾ ਕੇ ਉਹਨੂੰ ਰਾਤ ਰੱਖਿਆ ਅਤੇ ਦੂਜੇ ਦਿਨ ਉਹਨੂੰ ਨਾਲ ਹੀ ਲਾਈਨ ਟੱਪ ਕੇ ਰੋਜ਼ਾ ਸ਼ਰੀਫ ਦੇ ਵਿੱਚ ਛੱਡ ਕੇ ਆਏ ਸੀ। ਅਤੇ ਉਹਨੇ ਵੀ ਉਸ ਪਰਿਵਾਰ ਦਾ ਧੰਨਵਾਦ ਕਰਨ ਦੇ ਵਾਸਤੇ ਸਾਨੂੰ ਕਾਲਾਂ ਕੀਤੀਆਂ ਅਤੇ ਅਸੀਂ ਉਹ ਪਰਿਵਾਰ ਵੀ ਉਹਨਾਂ ਦੇ ਨਾਲ ਗੱਲਬਾਤ ਕਰਵਾਈ ਮਿਲਾਇਆ। ਠੀਕ ਹੈ ਜੀ, ਅਤੇ ਉਹਨਾਂ ਦਾ ਨਾਮ ਵੀ ਬਾਰਾ ਸਿੰਘ ਸੀ। ਤੁਹਾਡੀ ਮਾਤਾ ਜੀ ਦਾ ਕੀ ਨਾਮ ਸੀ? ਮਾਤਾ ਜੀ ਨਾਮ ਕਰਤਾਰ ਕੌਰ ਸੀਗਾ। ਅੱਛਾ ਜੀ, ਫੋਟੋ ਦਿਖਾਓ ਜੀ ਉਹਨਾਂ ਦੀ ਤੁਹਾਨੂੰ। ਠੀਕ ਹੈ ਜੀ, ਇਹ ਜੀ ਮਾਤਾ ਕਰਤਾਰ ਕੌਰ ਜੀ, ਜਿਹੜੇ ਦਾਵੜਾ ਬਣਾ ਕੇ ਖੁਰਸ਼ੀਦ ਸਾਹਿਬ ਨੂੰ ਜਾਣੀ ਕਿ ਰੱਖਾ ਸਿੰਘ ਨੂੰ ਖਵਾਉਂਦੇ ਹੁੰਦੇ ਸੀ, ਅਤੇ ਬਾਰਾ ਸਿੰਘ ਦੀ ਵੀ ਦਿਖਾਇਆ ਜੀ। ਇਹਨੇ ਬਾਰਾ ਸਿੰਘ ਜਿਹੜੇ ਰੱਖਾ ਸਿੰਘ ਇਹਨਾਂ ਨੇ ਨਾਮ ਰੱਖਿਆ ਸੀ ਖੁਰਸ਼ੀਦ ਦਾ ਨਾਮ ਅਸਲ ਉਹਨਾਂ ਦਾ, ਅਤੇ ਆਪਣੇ ਕੋਲ 9 ਸਾਲ ਰੱਖਿਆ ਇਹਨਾਂ ਨੇ, ਅਤੇ ਬਹੁਤ ਉਹ ਵੀ ਅੱਜ ਵੀ ਜਿੰਦਾ ਨੇ। ਪਿੰਡ ਜੌੜਾ, ਤਹਿਸੀਲ ਵਜ਼ੀਰਾਬਾਦ, ਜ਼ਿਲ੍ਹਾ ਗੁਜਰਾਂਵਾਲਾ ਦੇ ਵਿੱਚ ਉਹ ਅੱਜ ਵੀ ਯਾਦ ਕਰਦੇ ਨੇ ਇਹਨਾਂ ਨੂੰ ਅਤੇ ਮਿਲਣ ਨੂੰ ਤੜਫਦੇ ਨੇ। ਠੀਕ ਹੈ ਜੀ, ਹੁਣ ਫਿਰ ਕੀ ਚਾਹੁੰਦੇ ਤੁਸੀਂ? ਮਿਲਣਾ ਚਾਹੋਗੇ ਉਹਨਾਂ ਨੂੰ? ਜਾਓਗੇ ਮਿਲਣ? ਅਸੀਂ ਸਵਾਗਤ ਬਣਿਆ ਕਿਤੇ ਜ਼ਰੂਰ ਮਿਲਾਂਗੇ। ਨਹੀਂ, ਹੁਣ ਕਰਤਾਰਪੁਰ ਸਾਹਿਬ ਖੁੱਲ ਗਿਆ ਏ, ਲੋਕਡਾਊਨ ਤੋਂ ਬਾਅਦ ਫਿਰ ਤੁਸੀਂ ਕਰਿਓ ਕਰਤਾਰਪੁਰ ਸਾਹਿਬ ਦਾ। ਠੀਕ ਹੈ, ਅਸੀਂ ਵੀ ਉੱਧਰ ਸਾਡੇ ਦੋਸਤ ਨੇ ਰਾਣਾ ਪਾਰਕ, ਉਹਨਾਂ ਨੂੰ ਵੀ ਅਸੀਂ ਕਹਾਂਗੇ ਵੀ ਬਾਬਾ ਜੀ ਦੀ ਤਿਆਰੀ ਕਰਾਓ ਅਤੇ ਕਰਤਾਰਪੁਰ ਮਿਲਣ ਦਾ ਸੁਭ ਬਣੇ, ਅਤੇ ਬਾਅਦ ਵਿੱਚ ਨਨਕਾਣਾ ਸਾਹਿਬ ਜਾਂ ਹੋਰ ਕਿਤੇ ਵੀ ਤੁਹਾਡਾ ਵੀਜ਼ਾ ਲੱਗਦਾ ਤਾਂ ਤੁਸੀਂ ਜ਼ਰੂਰ ਮਿਲਿਓ ਜੀ। ਆਪਣਾ ਮੇਰਾ ਵੀ ਮਨ ਹੈਗਾ ਵੀ ਮਨ ਤਾਂ ਹੀ ਕਰਦੇ ਹੀ ਬਿਜੀਏ ਜਾ ਕੇ। ਚਲੋ, ਜਦੋਂ 70-72 ਸਾਲ ਬਾਅਦ ਆਪਣੇ ਭੈਣ ਭਰਾ ਲੱਭਦੇ ਹਾਂ ਤਾਂ ਖੁਸ਼ੀ ਹੁੰਦੀ ਹੈ ਅਤੇ ਮਿਲਣ ਦਾ ਹਰ ਇੱਕ ਦਾ ਦਿਲ ਕਰਦਾ ਜੀ। ਚਲੋ ਠੀਕ ਹੈ, ਧੰਨਵਾਦ ਜੀ, ਬਹੁਤ ਧੰਨਵਾਦ ਤੁਹਾਡਾ, ਥੈਂਕ ਯੂ ਜੀ। ਦੇਖ ਰਹੇ ਦਰਵਾਜ਼ਾ ਪਿੰਡ ਮਲਕਪੁਰ ਦਾ, ਅਤੇ ਉਹਦੇ ਨਾਲ ਇਹ ਘਰ ਹੁੰਦਾ ਸੀ ਬਾਰਾ ਸਿੰਘ ਦਾ। ਠੀਕ ਹੈ ਜੀ, ਹੁਣ ਤਾਂ ਚੇਂਜ ਹੋ ਗਿਆ, ਅੱਗੇ ਗੱਲ ਕਰਾਂਗੇ ਜਿਹੜੀ ਚੀਜ਼ ਪੁਰਾਣੀ ਹੈ ਇੱਥੇ ਦੀ ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ ਆਲਾ ਹੈ ਦੇਖੋ, ਇਹ ਪੁਰਾਣਾ। ਠੀਕ ਹੈ ਜੀ, ਇੱਧਰ ਵੀ ਹੈ, ਇਹ ਵੀ ਇਹ ਪੁਰਾਣੇ ਨੇ। ਠੀਕ ਹੈ ਜੀ, ਹੁਣ ਇਹਨਾਂ ਨੇ ਬਾਰਾ ਸਿੰਘ ਦੀ ਫੈਮਿਲੀ ਨੇ ਆਪਣਾ ਮਕਾਨ ਹੈ ਜਿਹੜਾ ਉਹ ਸੜਕ 'ਤੇ ਬਣਾ ਲਿਆ, ਅਤੇ ਇਹਨੂੰ ਤੂੜੀ ਦੇ ਤੌਰ ਸਟੋਰ ਦੇ ਤੌਰ 'ਤੇ ਵਰਤਦੇ ਨੇ। ਠੀਕ ਹੈ ਜੀ, ਕਿੱਦਾਂ ਕਿੱਦਾਂ ਸੀ ਇਹ ਬਣਾਇਆ ਭਾਅ ਜੀ, ਦੱਸਿਓ ਸਾਨੂੰ ਮਕਾਨ ਉਸ ਟਾਈਮ ਜੀ। ਇਸ ਟਾਈਮ ਦੇ ਵਿੱਚ ਜਿਹੜੀ ਜਗ੍ਹਾ ਤੇ ਹੁਣ ਆਪਾਂ ਜਾ ਰਹੇ ਆ, ਹਾਂਜੀ ਆਹ ਵਾਲੀ, ਹਾਂਜੀ ਇੱਥੇ ਟੂੜੀ ਸੀਗੀ, ਡੰਗਰਾਂ ਵਾਲਾ ਬਰਾਂਡਾ ਸੀਗਾ ਛੋਟਾ ਇੱਥੇ। ਅੱਛਾ ਜੀ, ਤੇ ਆਹ ਵੀ ਡੰਗਰਾਂ ਵਾਲਾ ਬਰਾਂਡਾ ਸੀਗਾ। ਅੱਛਾ ਜੀ, ਤੇ ਇੱਥੋਂ ਇੱਧਰ ਨੂੰ ਡਾਟ ਸੀਗੀ, ਇੱਥੇ ਜਾਂਦੇ ਸੀਗੇ ਆਪਾਂ ਡਾਟ ਸੀਗੀ। ਅੱਛਾ ਜੀ, ਇਹ ਡਾਟ ਦੇ ਨਾਲ ਇੱਥੋਂ ਮੇਨ ਗੇਟ ਸੀਗਾ ਉੱਥੇ, ਇਹ ਜਗ੍ਹਾ ਤੇ। ਅੱਛਾ, ਇੱਥੇ ਦਰਵਾਜ਼ਾ ਸੀ? ਹਾਂ, ਇੱਥੇ ਦਰਵਾਜ਼ਾ ਸੀਗਾ, ਇੱਧਰ ਸਵਾਤ ਦਾ। ਅੱਛਾ ਜੀ, ਆਹੜੀ ਸਵਾਤ ਸੀਗੀ ਨਾ ਸਾਡੀ, ਹਾਂਜੀ ਇੱਕ ਪਾਸੇ ਡੰਗਰ ਹੁੰਦੇ ਸੀਗੇ, ਇੱਕ ਪਾਸੇ ਸਾਡੀ ਰਹਿ ਸੀਗੀ। ਠੀਕ ਹੈ ਜੀ, ਤੇ ਇੱਥੇ ਬੈਠ ਸੀਗੀ ਇਹ ਕੁੰਜੇ ਦੇ ਵਿੱਚ ਜਿੱਥੇ ਆਪਾਂ ਸਾਹਮਣੇ ਖੜੇ ਹਾਂ। ਹਾਂਜੀ, ਇਹ ਜਗ੍ਹਾ 'ਤੇ ਬੈਠ ਸੀਗੀ ਆ। ਠੀਕ ਹੈ ਜੀ, ਅਤੇ ਉਹਦਾ ਇਹਦਾ ਇਹਦਾ ਇੱਥੇ ਗੇਟ ਸੀਗਾ ਜਿੱਥੇ ਮੈਂ ਖੜਾ ਹਾਂ। ਅੱਛਾ ਜੀ, ਯਾਨੀ ਤਾਂ ਇਸ ਜਗ੍ਹਾ 'ਤੇ ਜਿੱਥੇ ਇਹ, ਹਾਂ ਜਿੱਥੇ ਆਪਾਂ ਖੜੇ ਹਾਂ ਇੱਥੇ ਗੇਟ ਸੀਗਾ। ਹਾਂ, ਇੱਥੇ ਮਤਲਬ ਹਾਂ ਗੇਟ ਸੀਗਾ। ਕਿਹੜੇ ਕਮਰੇ 'ਚ ਸੌਂਦਾ ਸੀ ਉਹ? ਅਤੇ ਉਹ ਐਸੇ ਕਮਰੇ 'ਚ ਬਾਪੂ ਜੀ ਨਾਲੇ ਪੈਂਦਾ ਹੁੰਦਾ। ਅੱਛਾ, ਇੱਥੇ ਬਾਪੂ ਜੀ ਦੇ ਨਾਲ ਬਾਪੂ ਜੀ ਕੋਲ ਸੌਂਦਾ ਹੁੰਦਾ ਸੀ। ਹਾਂਜੀ, ਕੀ ਕਹਿੰਦੇ ਬਾਕੀ? ਬਾਕੀ ਜਗ੍ਹਾ ਖੁੱਲ੍ਹੀ ਸੀਗੀ, ਇੱਥੇ ਸਾਰਾ ਇਹ ਇੱਟ ਵਾਲਾ ਸੀਗਾ ਸਾਰਾ ਹੀ, ਇੱਧਰ ਵੀ ਇੱਟ ਵਾਲਾ ਸੀਗਾ, ਉੱਧਰ ਸੜਕ ਦੀ ਛੱਤ ਸੀਗੀ, ਕੱਚੀ ਛੱਤ ਸੀਗੀ। ਠੀਕ ਹੈ ਜੀ, ਇਹ ਜਗ੍ਹਾ ਫਿਰ ਜਿੱਧਰ ਇਹ ਸਮਾਨ ਪਿਆ
ਇਹ ਵੀ ਛੱਤਿਆ ਵਾਸੀ? ਇਹ ਛੱਤਿਆ ਸੀਗਾ, ਇੱਥੇ ਡਾਟਾਂ ਸੀਗੀਆਂ। ਅੱਛਾ ਜੀ। ਹਾਂ ਇੱਥੇ ਡਾਟਾ ਸੀਗਾ, ਇੱਥੇ ਸਾਡਾ ਮੇਰੇ ਤਾਏ ਦੇ ਮੁੰਡੇ ਪ੍ਰੇਮ ਹੁਣੀ ਰਹਿੰਦੇ ਹੁੰਦੇ ਸੀਗੇ। ਅੱਛਾ ਜੀ, ਠੀਕ ਹੈ ਜੀ। ਇਹ ਕਿਹਦਾ ਘਰ ਸੀ ਜੀ? ਅਮੀਰ ਲੰਬੜਦਾਰ ਦਾ। ਅੱਛਾ ਜੀ, ਅਮੀਰ ਲੰਬੜਦਾਰ, ਠੀਕ ਹੈ। ਦਰਵਾਜ਼ਾ ਲੰਘ ਕੇ ਆਏ। ਆਹ ਗਲੀ ਤੇ ਖਾਂਦੇ ਵੀ ਜਾਂਦੀ ਸੀਗੀ। ਹਾਂ ਇਹ ਕਿੱਧਰ ਨੂੰ ਜਾਂਦੀ? ਇਹ ਵੀ ਸਾਡੇ ਘਰ ਨੂੰ ਜਾਂਦੀ ਸੀ, ਉਹ ਆਪਣਾ ਹੀ ਗੇਟ ਲੱਗਾ। ਅੱਛਾ ਜੀ, ਇੱਧਰ ਨੂੰ ਵੀ ਗੇਟ ਹੈ ਇਹ, ਠੀਕ ਹੈ ਜੀ, ਇਸ ਗਲੀ 'ਚੋਂ ਜੇ। ਹਾਂਜੀ ਠੀਕ ਹੋ ਗਿਆ ਜੀ। ਇੱਕ ਵਾਰੀ ਹੋਰ ਬੋਲੋ ਜੀ, ਕਿਹਦਾ ਘਰ ਹੈ ਜੀ? ਪਟਵਾਰੀ ਜਿਉਣ ਸਿੰਘ। ਪਟਵਾਰੀ ਜਿਉਣ ਸਿੰਘ, ਠੀਕ ਹੈ ਜੀ। ਖਤਮ ਹੋ ਚੁੱਕਿਆ ਜੀ, ਠੀਕ ਹੈ ਜੀ। ਸਾਰਾ ਪਿੰਡ 47 ਤੋਂ ਪਹਿਲਾਂ ਇੱਥੋਂ ਹੀ ਪਾਣੀ ਪੀਂਦਾ ਹੁੰਦਾ ਸੀ। ਹੁਣ ਤਾਂ ਇਹ ਭਰਤਾ ਲੋਕਾਂ ਨੇ ਕਬਾੜ ਗੇਰ ਕੇ, ਠੀਕ ਹੈ ਜੀ। ਅੱਜ ਕੱਲ੍ਹ ਤਾਂ ਮੋਟਰਾਂ ਲੱਗ ਗਈਆਂ ਘਰ ਘਰ। ਚੱਲ ਜੀ, ਹੋਰ ਕਿਆ ਹਾਲ ਹੈ ਜੀ? ਠੀਕ ਹੈ ਜੀ। ਥੋੜ੍ਹਾ ਉੱਚੀ ਬੋਲੋ ਜੀ। ਅੱਛਾ ਜੀ, ਕਿਆ ਨਾਂ ਕਿਆ ਜੀ ਤੁਹਾਡਾ? ਨਾਹਰ ਸਿੰਘ। ਨਾਹਰ ਸਿੰਘ, ਰੱਖਾ ਸਿੰਘ ਨੂੰ ਜਾਣਦੇ ਸੀ? ਹਾਂ ਜੀ ਹਾਂ। ਤੁਹਾਡਾ ਜਿਗਰੀ ਯਾਰ ਰਿਹਾ? ਹਾਂ ਪੂਰਾ ਯਾਰ। ਅੱਛਾ ਜੀ, ਹਾਂ ਜੀ। ਹੋਰ ਠੀਕ ਹੈ ਜੀ? ਕੀ ਕੀ ਜਾਣਦੇ ਤੁਸੀਂ ਉਹਨਾਂ ਦੇ ਬਾਰੇ 'ਚ? ਮਾਂ ਜੀ ਉਹਦੇ ਬਾਰੇ ਕੀ ਜਾਣਦਾ, ਇੱਥੇ ਯਾਰ ਗੱਲਬਾਤ ਕਰਦੇ ਤੇ। ਅੱਛਾ ਜੀ, ਉਹਨਾਂ ਨੂੰ ਪਤਾ ਵੀ ਸਾਨੂੰ ਕਿਆ ਪਤਾ। ਹਾਂ ਨਹੀਂ, ਜਦੋਂ ਉਰੇ ਰਹਿੰਦੇ ਤੇ ਇਕੱਠੇ ਖੇਡਦੇ ਹੋਣੇ। ਹਾਂ ਜੀ ਹਾਂ। ਕਹਿੰਦੇ ਫਿਲਮਾਂ ਵੀ ਤੁਸੀਂ ਉਹਨਾਂ ਦੇ ਨਾਲ ਜਾ ਕੇ ਦੇਖਦੇ ਤੇ? ਹਾਂ ਜੀ ਹਾਂ ਜ਼ਰੂਰ। ਇੱਕ ਵਾਰ ਤੁਸੀਂ ਫਿਰ ਖਾਨਪੁਰ ਗਏ ਤੇ ਜਾਂ ਹੁਸੈਨਪੁਰਾ? ਹੁਸੈਨਪੁਰਾ ਕਿਹੜਾ ਹੁਸੈਨਪੁਰਾ ਹੈ ਉਹ? ਮੈਨੂੰ ਨਹੀਂ ਪਤਾ। ਅੱਛਾ, ਤੁਹਾਡੇ ਨਹੀਂ ਯਾਦ ਉਹ? ਠੀਕ ਹੈ ਜੀ, ਮੈਂ ਤਾਂ ਗਿਆ ਨਹੀਂ ਹੁਸੈਨਪੁਰਾ। ਅੱਛਾ ਜੀ, ਛੋਟੇ ਭਾਈ ਨੂੰ ਪਤਾ। ਅੱਛਾ ਜੀ, ਹੋਰ ਤੁਸੀਂ ਕਦੇ ਯਾਦ ਕੀਤਾ ਫਿਰ ਨਾਰੇ ਨੂੰ? ਮਹਾ ਰੱਖਾ ਸਿੰਘ ਨੂੰ ਤੁਸੀਂ ਯਾਦ ਕੀਤਾ ਨਾਰਾ ਸਿੰਘ ਜੀ? ਹਾਂ ਜੀ, ਮੈਂ ਕਹਿੰਦਾ ਕਰਦੇ ਆ, ਮੇਰੇ ਕੋਲ ਆ ਗਿਆ ਕਿ ਛੋਟਾ ਭਾਈ ਮੇਰਾ, ਉਦੋਂ ਦਿਖਾ ਕੇ ਗਿਆ ਸਭ ਕੁਛ। ਅੱਛਾ ਜੀ, ਹਾਂ ਜੀ, ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਰੱਖਾ ਸਿੰਘ ਦੇ ਦੋਸਤ ਨਾਰਾ ਸਿੰਘ ਜੀ, ਠੀਕ ਹੈ ਜੀ। ਅਤੇ ਬਸ ਥੋੜ੍ਹਾ ਸਿਹਤ ਕਮਜ਼ੋਰ ਹੈ, ਇਸ ਕਰਕੇ ਲੰਬੀ ਗੱਲ ਅਸੀਂ ਕਰ ਵੀ ਨਹੀਂ ਸਕਦੇ, ਠੀਕ ਹੈ ਜੀ। ਇਹ ਇਹਨਾਂ ਦੇ ਬੇਟੇ ਨੇ, ਠੀਕ ਹੈ ਜੀ, ਟਰੈਕਟਰ ਪਰ ਚਲਾ ਰਹੇ ਤੇ ਉੱਧਰੋਂ ਆਏ ਨੇ, ਠੀਕ ਹੈ ਜੀ। ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੀ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚੇ ਤਾਂ ਫਿਰ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਘੰਟੀ ਦਾ ਬਟਨ ਦਬਾ ਦਿਓ। ਇਸ ਤਰ੍ਹਾਂ ਅਸੀਂ ਜਦੋਂ ਵੀ ਕੋਈ ਨਵੀਂ ਵੀਡੀਓ ਯੂਟਿਊਬ ਉੱਤੇ ਪਾਵਾਂਗੇ ਤਾਂ ਯੂਟਿਊਬ ਵੱਲੋਂ ਉਸੇ ਵੇਲੇ ਤੁਹਾਨੂੰ ਸੁਨੇਹਾ ਮਿਲ ਜਾਏਗਾ। ਧੰਨਵਾਦ ਜੀ।